जे ये मेरे मर मारन नाल मैनू मारन नाल थोड़े तीनों कानून पास होंगे तो मैनू मारो। ये मूहरे लाल कोटी जी कहना सी भी अज निहत्ते ने दोबारा मौका नहीं मिलना आपां नूं, अज इह तीनों जाने निहत्ते फस गए अपने कोल, हुण जे बच के चले गए ये दोबारा मौका नहीं मिलना। ये बंदा आम आदमी पार्टी का, इहनूं जां तां आम आदमी पार्टी कह दे भी इह साडा बंदा नहीं गा, डिनाई करन आ के चोर नूं नहीं चोर दी मां नूं मारो। ये जिहड़ी चोर दी मां है जिहड़ी ये नक्सलवादियों की अर्बन नक्सलाइट ने जिहड़े उन्हां दी मां जोगिंदर यादव ते केजरीवाल जिहदा ये प्रधान ये कट्ठे ही रहे हैं, ये हुण भी पंजाब च अपनी सियासत लई ये जगह लभ रहे हैं। चलूनी साहब नूं इहने क्यों कढाया सी, क्योंकि वह हरियाणे दे सी, इहदी पॉलिटिक्स खराब हुंदी सी ते मैं बह गया। जो नहीं सो उन्होंने हमले किए, जो नहीं उन्होंने जोर ला लिया, पर आ थोड़े मूहरे बैठा एक बाण भी बिंगा। तुसी की जोर दिखा रहे हो तीन निहत्ते बंदियां ते हजारां दी गिणती तुसी बंदे, तुसी बंदे सीगे, तुसी तां मतलब सारे धर्म की बेइज्जती करा के रखती भी। जदों तुसी ये गल कही सी भी किसी पोलीटिकल मंच ते किसी पोलीटिकल लीडर नाल नहीं मिलना नहीं गल करनी, तो फिर रविंदर यादव सारे पोलीटिकल लोगों के नाल जिते एम पी हर पार्टी का एम एल ए बैठा सी वो क्यों मंच उन्हें आ जाके शेयर किया। कल 5 लाख ट्रैक्टर साडा, 25 लाख बंदा साडा, ते मोरी होवे जोगिंदर यादव जिहड़ा ना उहदे सिर ते पग ना उहदे मूंह ते लाड़ी, सानू जिहड़ा मरौण दा जिहड़ी साडे कातलाना हमला, मैं स्पष्ट समझा ते कहना भी जोगिंदर यादव दा प्लैन कीता, आम आदमी दा प्लैन कीता। दिल्ली दे सिंह बॉर्डर ते बीते कल कांग्रेस दे विधायक रवनीत बिट्टू दा जबरदस्त विरोध होया सी। इस दौरान कुछ लोकां वल्लों बिट्टू ते कुलवीर जीरा नाल कुटमार भी कीती गई, उन्हां दी पग भी लाही गई ते गड्डी दी भन्न तोड़ कीती गई, जिस तों बाद हुण रवनीत बिट्टू ने सोशल मीडिया ते लाइव होके इस हमले पिछे आम आदमी पार्टी दा हथ दस्सिया है। रवनीत बिट्टू ने योगिंदर यादव ते लोकां नूं भड़काउण दा इल्जाम लाया है। माफ़ी वो कनैक्शन प्रॉब्लम आ गई सी, चलो माड़े बंद कई बार नौ लो तो कई बार रेंज भी है जी चली जाती है, तो मैं ये दस रहा भी ये दोबारा मैं एक बार दिखा दा ये योगिंदर यादव जिहड़ा कि आ प्रोग्राम एक खड़ा है, तो इन्हें सबनों पाबंदियां लाइया हुई सारे पंजाब के लीडर सारे पंजाब नाल इन्हें तोड़ के रखा है। इस कल्ले बंदे ने भी ना कोई पोलीटिकल बंदे नूं मिलू, ना कोई पोलीटिकल बंदे को जाऊ, ना कोई गल करू, सारे दे रिश्ते ने तोड़ते। एक कल्ला बंदा जिहड़ी मैं तुहानूं यह दस रहा सी आ प्रोग्राम जदों असी गए असी तां हैरान रह गए भी इत्थे एम एल ए एम पी एक्स एम पी एक्स एम एल ए आवां, ਇਹ ਬੰਦਾ 2 ਘੰਟੇ ਉੱਥੇ 2 ਘੰਟੇ ਉੱਥੇ ਇਹ ਬੰਦਾ ਉੱਥੇ ਸਾਰੇ ਪੋਲੀਟੀਕਲ ਪਾਰਟੀਆਂ ਨੂੰ ਸਾਰੇ ਪੋਲੀਟੀਕਲ ਪਾਰਟੀਆਂ ਦੇ ਲੀਡਰ ਸਾਰੇ ਜਦੋਂ ਅਸੀਂ ਗਏ ਪੱਪੂ ਯਾਦਵ ਜਿਹੜੇ ਬਿਹਾਰ ਤੋਂ ਆਉਂਦੇ ਆ, ਰਣੀਤਾ ਰੰਜਨ ਆਪਣੇ ਪੰਜਾਬ ਤੋਂ ਉਹਨਾਂ ਦੀ ਵਾਈਫ ਨੇ ਉਹ ਵੀ ਐਮ ਪੀ ਰਹੇ, ਉਹ ਦੋਨੋਂ ਤੋਂ ਪੱਪੂ ਯਾਦਵ ਜੀ ਬੋਲ ਰਹੇ ਸੀ ਅਤੇ ਬਾਕੀ ਹੋਰ ਸਾਰੀਆਂ ਸਟੇਟਾਂ ਦੇ ਕੋਈ ਕਿਸੇ ਦਾ ਐਮ ਪੀ ਸੀ ਕੋਈ ਕਿਸੇ ਦਾ ਐਮ ਐਲ ਏ ਸੀ ਸਭ ਨਾਲ ਉਹਨਾਂ ਨੂੰ ਬੁਲਾਇਆ ਵੀ ਜਾ ਰਿਹਾ ਸੀ, ਉਹਨਾਂ ਦੀਆਂ ਗੱਲਾਂ ਸੁਣ ਕੇ ਤਾੜੀਆਂ ਵੀ ਮਾਰੀਆਂ ਜਾ ਰਿਹਾ ਸੀ, ਉਹਨਾਂ ਦੇ ਗੰਦੇ ਗੱਲਾਂ ਸੁਣ ਕੇ ਛੋਲੇ ਵੀ ਗਾਏ ਜਾ ਰਹੇ ਸੀ। ਪਰ ਇਹ ਜਦੋਂ ਸਾਡਾ ਆਉਣ ਦਾ ਪਤਾ ਲੱਗਿਆ ਇਹ 15 ਮਿੰਟ ਪਹਿਲਾਂ ਉੱਥੋਂ ਇਹ ਯੋਗਿੰਦਰ ਯਾਦਵ ਉੱਥੋਂ ਨਿਕਲ ਗਿਆ 15 ਮਿੰਟ ਪਹਿਲਾਂ, 2:00 ਜੋ ਔਰਗਨਾਈਜ਼ਰ ਨੇ ਉਹਨਾਂ ਨੇ ਦੱਸਿਆ 2:30 'ਤੇ ਇਹ ਬੰਦਾ ਉੱਥੋਂ ਚਲਾ ਗਿਆ। ਅਸੀਂ ਪਹੁੰਚੇ ਹਾਂ 3 ਦੇ ਨੇੜੇ ਤੇ, 4 ਵਜੇ ਖਤਮ ਹੋ ਜਾਣਾ ਸੀ, ਉਹ ਵੀ ਪਾਰਟੀ ਹਾਈਕਮਾਨ 'ਤੇ ਦੁਆਰਾ ਮੈਂ ਕਹਿ ਦਿੰਦਾ ਨਾ ਸਿੰਘੂ ਬਾਰਡਰ ਗਏ ਨਾ ਸਿੰਘੂ ਸਟੇਜ ਦੇ ਨੇੜੇ ਤੇੜੇ ਗਏ, ਅਲੱਗ ਜਗ੍ਹਾ ਇੱਕ ਇਹ ਪ੍ਰੋਗਰਾਮ ਉਹ ਹਰਿਆਣੇ 'ਚ ਆ ਦੇ ਇਹ ਦਿੱਲੀ ਦੇ ਵਿੱਚ ਆ। ਅਤੇ ਜਦੋਂ ਉੱਥੇ ਅਸੀਂ ਪਹੁੰਚੇ ਹਜੇ ਜਿਵੇਂ ਮੈਂ ਦੱਸਿਆ ਵੀ ਸਾਰੇ ਫੋਟੋਆਂ ਖਿਚਵਾ ਰਹੇ ਸੀ, ਕੋਈ ਸੈਲਫੀ ਖਿਚਵਾ ਰਿਹਾ ਸੀ, ਕੋਈ ਕਹਿ ਰਿਹਾ ਸੀ ਬਹੁਤ ਚੰਗਾ ਕੰਮ ਕਰ ਰਹੇ ਹੋ ਜੀ, 50 ਦਿਨ ਹੋ ਗਏ ਬੈਠੇ। ਜਦੋਂ ਮੈਂ ਜਾ ਕੇ ਜੀਰਾ ਸਾਹਿਬ ਮੈਂ ਔਜਲਾ ਸਾਹਿਬ ਜਦੋਂ ਅਸੀਂ ਜਿਹੜੀ ਉਹ ਓਪਨ ਥੀਏਟਰ ਟਾਈਪ ਆ ਉੱਥੇ ਕੋਈ ਇਹ ਨਹੀਂ ਸੀ ਕੋਈ ਸਟੇਜ ਨਹੀਂ ਸੀ ਕੋਈ ਕੁਛ ਨਹੀਂ ਸੀ, ਅਤੇ ਜਦੋਂ ਉੱਥੇ ਬੈਠੇ ਅਸੀਂ ਇਹ ਮੇਰੇ ਨਾਲ ਪ੍ਰਸ਼ਾਂਤ ਭੂਸ਼ਣ ਜੀ ਸੀ, ਇੱਕ ਪਾਸੇ ਮੇਦਾ ਪਾਟਕਰ ਸੀ ਜਾਂ ਕੋਈ
ਰੋਏ ਸੀ ਮੈਨੂੰ ਇਹ ਬਜ਼ੁਰਗ ਸੀਗੇ ਥੋੜ੍ਹੇ ਮੈਨੂੰ ਨਹੀਂ ਪਤਾ ਨਾ ਉਹਨਾਂ ਦਾ ਕੀ ਹੈ ਅਤੇ ਜਦੋਂ ਮੈਂ ਵਿਚਾਲੇ ਬੈਠਾ ਪਿੱਛੋਂ ਮੈਨੂੰ ਐਂ ਲੱਗਿਆ ਵੀ ਮੇਰੀ ਕਿਸੇ ਨੇ ਜਿਹੜਾ ਮੇਰੇ ਸਿਰ 'ਤੇ ਦਸਤਾਰ ਸਜਾਈ ਆ ਗੁਰੂ ਦੇ ਦਿੱਤੀ ਹੋਈ ਉਹ ਕਿਸੇ ਨੇ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਮੈਂ ਇੱਕਦਮ ਪਿੱਛੇ ਮੁੜ ਕੇ ਦੇਖਿਆ ਮੈਨੂੰ ਲੱਗਿਆ ਚਲੋ ਭੀੜ ਆ ਇੱਥੇ ਬਹੁਤ ਕਿਸੇ ਦਾ ਹੱਥ ਉੱਤੇ ਲੱਗ ਗਿਆ ਇੰਨਾ ਹੀ ਚਿਰ ਹੋਇਆ ਜਿਹੜੇ ਕਿ ਝੰਡੇ ਝੂਲ ਰਹੇ ਸੀ ਉੱਤੇ ਉਹ ਵੀ ਸਵਰਾਜ ਪਾਰਟੀ ਦੇ ਜਿਹੜੀ ਆਮ ਆਦਮੀ ਪਾਰਟੀ ਦੇ ਉਸ ਤਰੀਕੇ ਦਾ ਕੋਈ ਉੱਤੇ ਕਿਸਾਨੀ ਝੰਡਾ ਨਹੀਂ ਸੀ ਆਪਣਾ ਜਿਹੜਾ ਝੰਡਾ ਹੁੰਦਾ ਹੈ ਗੁਰੂ ਦਾ ਚਾਹੇ ਉਹ ਨਿਸ਼ਾਨ ਸਾਹਿਬ ਲਾਈਏ ਚਾਹੇ ਕਿਸੇ ਨੇ ਆਪ ਵੀ ਬੰਨੇ ਹੁੰਦੇ ਆ ਜਿਹੜੇ ਝੰਡੇ ਜਿਹ 'ਚ ਖੰਡਾ ਸਾਹਿਬ ਬਣਿਆ ਹੁੰਦਾ ਉਹ ਤਿਕੋਣੇ ਹੁੰਦੇ ਆ ਤੁਸੀਂ ਦੇਖਿਓ ਅਤੇ ਇਹ ਝੰਡੇ ਜਿਹੜੇ ਸੀ ਇਹ ਕੇਸਰੀ ਰੰਗ ਨਹੀਂ ਸੀ ਇਹ ਪੀਲਾ ਰੰਗ ਸੀ ਅਤੇ ਚਾਰ ਕੋਣੇ ਵਾਲਾ ਸੀ ਜਿਹ 'ਚ ਇਹ ਝੰਡੇ ਝੰਡੇ ਨਹੀਂ ਸੀ ਉਹ ਬੜੇ ਬੜੇ ਡੰਡੇ ਉਹ 'ਚ ਮੋਟੇ ਪਾ ਕੇ ਕਿਤੇ ਸੂਆ ਲੱਗਿਆ ਸੀ ਉਹਨਾਂ ਦੇ ਮੂਹਰੇ ਕਿਤੇ ਉਹਨਾਂ ਦੇ ਬਰਛੀਆਂ ਵਾਲੇ ਮੂਹਰੇ ਲਾਏ ਹੋਏ ਸੀ ਅਤੇ ਉਹ ਜਦੋਂ ਮੈਂ ਬੈਠਾ ਪਿੱਛੋਂ ਮੇਰੇ ਸਭ ਤੋਂ ਪਹਿਲਾਂ ਅਟੈਕ ਆ ਜਿਹੜਾ ਉਹ ਕਿਉਂਕਿ ਅਸੀਂ ਤਾਂ ਕੋਈ ਗੰਨਮੈਨ ਨਹੀਂ ਲੈ ਕੇ ਗਏ ਸੀ ਕੋਈ ਸਿਕਿਉਰਿਟੀ ਨਹੀਂ ਲੈ ਕੇ ਗਏ ਸੀ ਨਹੀਂ ਮੇਰੇ ਕੋਲ ਤਾਂ 100 ਬੰਦਾ ਵੈਸੇ ਹੀ ਨਾਲ ਹੁੰਦਾ ਹੈ ਪਰ ਮੈਂ ਕਿਹਾ ਨਹੀਂ ਇਹ ਤਾਂ ਕਿਸਾਨਾਂ 'ਚ ਆਪਣੇ ਪਰਿਵਾਰਾਂ 'ਚ ਜਾਣਾ ਇੱਥੇ ਇੱਕ ਆਮ ਪਰਿਵਾਰ ਦੇ ਮੈਂਬਰ ਬਣ ਕੇ ਇਹਨਾਂ ਦੇ ਅਤੇ ਇੱਕ ਕਿਸਾਨ ਬਣ ਕੇ ਜਾਣਾ ਕੋਈ ਇਹ ਗੱਲ ਨਹੀਂ ਕਰਨੀ ਚਲੋ ਅੱਗੇ ਤੋਂ ਬੜੀਆਂ ਗੱਲਾਂ ਸਿੱਖਦਾ ਬੰਦਾ ਹੌਲੀ ਹੌਲੀ ਵੀ ਕਿਸ ਤਰੀਕੇ ਨਾਲ ਨਜਿੱਠਣਾ ਹੈ ਇਸ ਕਰਕੇ ਅਸੀਂ ਇਕੱਲੇ 3 ਜਾਣੇ ਅਤੇ 3000 ਬੰਦਾ ਘੱਟੋ ਘੱਟ 3 ਤੋਂ 4000 ਬੰਦਾ ਇੱਕਦਮ ਪਿੱਛੇ ਕੰਧਾਂ 'ਤੇ ਬੈਠਾ ਜਦੋਂ ਮੇਰੇ ਪਹਿਲੀ ਸਿਰ 'ਚ ਉਹਨਾਂ ਨੇ ਬਹੁਤ ਵੱਡਾ ਹਮਲਾ ਕੀਤਾ ਪਤਾ ਨਹੀਂ ਉਹ ਕੀ ਸੀ ਕਿੱਡਾ ਵੱਡੀ ਉਹ ਸਟਿੱਕ ਸੀ ਕਿੱਡੀ ਵੱਡੀ ਉਹ ਡਾਂ ਸੀ ਲੋਹੇ ਦੀ ਸੀ ਕੀ ਸੀ ਮੈਂ ਇੱਕਦਮ ਜਦੋਂ ਮੇਰੇ ਵੱਜਿਆ ਮੈਂ ਮੇਰੀ ਆ ਜਿਹੜਾ ਦਸਤਾਰ ਬੰਨੀ ਸੀ ਉਹ ਮੇਰੀ ਕਿਤੇ ਗਈ ਅਤੇ ਮੈਂ ਥੱਲੇ ਇੱਕਦਮ ਐਂ ਡਿੱਗ ਗਿਆ ਅਤੇ ਉਹਨੇ ਨੂੰ ਜੀਰਾ ਸਾਹਿਬ ਉਹਨੂੰ ਫੜਨ ਲੱਗੇ ਪਿੱਛੋਂ ਅਤੇ ਜਦ ਤਾਈਂ ਉਹ ਭੱਜ ਗਿਆ ਜਦ ਮੈਂ ਥੱਲੇ ਡਿੱਗਿਆ ਮੈਂ ਕਿਹਾ ਵੀ ਭਾਈ ਜਿਹੜੀ ਗੁਰੂ ਦੀ ਦਸਤਾਰ ਆ ਉਹ ਲੈ ਗਈ ਇੱਕ ਬਜ਼ੁਰਗ ਕੋਈ ਖੜਾ ਸੀ ਨਾਲ ਉਸ ਪ੍ਰੋਗਰਾਮ 'ਚ ਉਹਦੇ ਲੋਈ ਸੀ ਹੱਥ 'ਚ ਮੈਂ ਲੋਈ ਉਹਦੇ ਮਤਲਬ ਮੈਂ ਮੋਢੇ 'ਤੇ ਰੱਖੀ ਸੀ ਮੈਂ ਕਿਹਾ ਬਜ਼ੁਰਗੋ ਲੋਈ ਦਿਓ ਮੈਂ ਉਹ ਦੇਖਿਓ ਕਈ ਵੀਡੀਓ 'ਚ ਮੈਂ ਲੋਈ ਖਿੱਚ ਕੇ ਉਹ ਤੋਂ ਲੈ ਕੇ ਆਪਣੇ ਸਿਰ 'ਤੇ ਮੈਂ ਬੰਨ ਲਿਆ ਮੈਂ ਕਿਹਾ ਭਾਈ ਹੁਣ ਇਹ ਕਫਨ ਬੰਨ ਲਿਆ ਮੈਂ ਆਪਣੇ ਸਿਰ 'ਤੇ ਮੈਂ ਲਪੇਟਾ ਮਾਰਿਆ ਅਤੇ ਮੈਂ ਚੌਂਕਣੀ ਮਾਰ ਕੇ ਰੱਬ ਦਾ ਨਾਂ ਲਿਆ ਬਹਿ ਗਿਆ ਅਤੇ ਜਦੋਂ ਇੰਨੇ ਨੂੰ ਦੇਖਿਆ ਵੀ ਇਹ ਬਜ਼ੁਰਗ ਦੋਨੋਂ ਇਹਨਾਂ ਦੇ ਵੀ ਧੱਕਾ ਮੁੱਕੀ ਮੈਂ ਕਿਹਾ ਜੇ ਇੱਕ ਅੱਧੀ ਵੀ ਇਹਨਾਂ ਦੇ 80 ਸਾਲ ਦੀ ਏਜ ਆ ਉੱਤੇ ਆ ਵੀ ਮੈਂ ਕਿਹਾ ਤੁਸੀਂ ਹੌਲੀ ਜਿਹੜੇ ਮੈਂ ਆਪਣੇ ਮੂਹਰਿਓ ਕੱਢ ਕੇ ਉਹ ਮੈਡਮ ਨੂੰ ਵੀ ਅਤੇ ਇਹ ਬਜ਼ੁਰਗਾਂ ਨੂੰ ਪ੍ਰਸ਼ਾਂਤ ਭੂਸ਼ਣ ਨੂੰ ਮੈਂ ਕੱਢਿਆ ਉਹ ਜਾਣ ਨਾ ਵੀ ਅਸੀਂ ਬੁਲਾਏ ਹੋਏ ਮੈਂ ਕਿਹਾ ਜੀ ਇੱਥੇ ਕਿਸੇ ਨੇ ਨਹੀਂ ਸੁਣਨੀ ਹੁਣ ਜੇ ਇਹ ਲੋਕ ਇਸ ਵੇਲੇ ਇਹ ਭੇੜੀਏ ਆ ਚੁੱਕੇ ਨੇ ਇਹ ਇਸ ਵੇਲੇ ਮੈਂ ਸਮਝਦਾ ਵੀ ਜਿਹੜੇ ਇਸ ਐਜੀਟੇਸ਼ਨ ਨੂੰ ਇਹ ਤਾਂ ਬਹੁਤ ਦਿਨਾਂ ਦੇ ਉਡੀਕਦੇ ਵੀ ਇਸ ਐਜੀਟੇਸ਼ਨ ਨੂੰ ਹੁਣ ਕਿਵੇਂ ਖਤਮ ਕਰਨਾ ਹੈ ਕਿਵੇਂ ਪਾੜ ਪਾਉਣਾ ਹੈ ਕਿਵੇਂ ਅੱਗ ਲਾਉਣੀ ਆ ਉਹ ਲੋਕ ਆ ਚੁੱਕੇ ਆ ਕਾਫਰ ਕਾਫਰ ਜਿਨ੍ਹਾਂ ਨੂੰ ਕਿਹਾ ਕਾਫਰ ਆ ਚੁੱਕੇ ਨੇ ਤੁਸੀਂ ਨਿਕਲੋ ਮੈਂ ਰੱਬ ਦਾ ਨਾਂ ਲੈ ਕੇ ਇਹ ਵੀਡੀਓ ਵੀ ਇਹੀ ਬਣਾਉਂਦੇ ਸੀ ਸਾਡੇ ਨਾਲ ਤਾਂ ਕੋਈ ਬੰਦਾ ਹੀ ਨਹੀਂ ਸੀ ਕੈਮਰੇ ਵੀ ਇਹ ਬਣਾਉਂਦੇ ਸੀ ਮੈਂ ਥੱਲੇ ਬਹਿ ਗਿਆ ਵੀ ਭਾਈ ਮੈਂ ਕਿਹਾ ਹੁਣ ਮਾਰ ਕੇ ਛੱਡਿਓ ਜੇ ਜਿਉਂਦਾ ਰਹਿ ਗਿਆ ਫਿਰ ਔਖੇ ਹੋਣਗੇ ਸੰਸਦ ਮੈਂਬਰ ਰਵਨੀਤ ਬਿੱਟੂ ਨੇ ਉਹਨਾਂ ਨੌਜਵਾਨਾਂ ਦਾ ਵੀ ਧੰਨਵਾਦ ਕੀਤਾ ਹੈ ਜਿਨ੍ਹਾਂ ਵੱਲੋਂ ਹਮਲੇ ਦੌਰਾਨ ਉਹਨਾਂ ਦੀ ਜਾਨ ਬਚਾਈ ਗਈ ਹੈ ਉੱਥੇ ਹੀ ਰਵਨੀਤ ਬਿੱਟੂ ਨੇ ਫੋਟੋਆਂ ਦਿਖਾ ਕੇ ਆਮ ਆਦਮੀ ਪਾਰਟੀ ਤੇ ਇਸ ਹਮਲੇ ਦਾ ਇਲਜ਼ਾਮ ਲਾਇਆ ਹੈ ਵੀ ਹੁਣ ਮੈਂ ਉਹਨਾਂ 'ਚੋਂ ਨਹੀਂ ਗਾ ਵੀ ਜੇ ਤੁਸੀਂ ਵੀਡੀਓ ਬਣਾਉਂਦੇ ਹੋ ਕਾਲੇ ਝੰਡੇ ਦਿਖਾ ਕੇ ਮੂਹਰੇ ਭੱਜਿਆ ਜਾਂਦਾ ਕੋਈ ਵੀਡੀਓ ਬਣਾਉਂਗੇ ਅਸੀਂ ਜੀ ਮਗਰ ਮਗਰ ਮਾਰਦੇ ਜਾਵਾਂਗੇ ਮੈਂ ਕਿਹਾ ਇਹ ਮੌਕਾ ਨਹੀਂ ਤੁਹਾਨੂੰ ਮਿਲਣਾ ਹੁਣ ਜਾਂ ਤਾਂ ਇਹ ਗੁਰੂ ਦਾ ਸਿੱਖ ਹੈ ਸਰਦਾਰ ਬੇਅੰਤ ਸਿੰਘ ਦਾ ਪੋਤਾ ਹੈ ਇਹ ਉਸ ਮਾਂ ਦਾ ਦੁੱਧ ਪੀਤਾ ਹੈ ਜਿਹੜਾ ਭੱਜਣ ਵਾਲੇ ਨਹੀਂ ਮੈਂ ਕਿਹਾ ਚੌਂਕਣੀ ਮਾਰ ਕੇ ਬਹਿ ਗਿਆ ਹੁਣ ਮੈਂ ਕਿਹਾ ਮਾਰੀ ਜਾਓ ਜੇ ਇਹ ਮੇਰੇ ਮਾਰਨ ਨਾਲ ਮੈਨੂੰ ਮਾਰਨ ਨਾਲ ਤੁਹਾਡੇ 3 ਕਾਨੂੰਨ ਪਾਸ ਹੁੰਦੇ ਆ ਤਾਂ ਮੈਨੂੰ ਮਾਰੋ ਜੇ ਤੁਹਾਡੇ ਨਾਲ ਕਿਸਾਨਾਂ ਦਾ ਫਾਇਦਾ ਹੁੰਦਾ ਤਾਂ ਮੈਨੂੰ ਹੁਣ ਛੱਡਿਓ ਨਾ ਮਾਰ ਕੇ ਭੇਜਿਓ ਜੇ ਤੁਹਾਡਾ ਕੋਈ ਲਾਭ ਹੁੰਦਾ ਇੰਨੇ ਨੂੰ ਕੀ ਹੁੰਦਾ ਮੈਂ ਅੱਜ ਵੀ ਮੇਰੇ ਉਹ ਚਿਹਰਾ ਯਾਦ ਆ ਲਾਲ ਉਹਦੇ ਸਵੈਟਸ਼ਰਟ ਪਾਈ ਹੋਈ ਜੀਨ ਉਹਦੇ ਥੱਲੇ ਅਤੇ ਉਹਦੇ ਮੋਬਾਈਲ ਮੈਂ ਦੇਖਿਆ ਉਹ ਬਣਾ ਰਿਹਾ ਮੈਂ ਦੇਖ ਲੱਗਿਆ ਮੋਬਾਈਲ ਉਹਦੇ ਇੱਥੇ ਪਿਸਟਲ ਪਾਇਆ ਉਹਨੇ ਇੱਕਦਮ ਜਿਹੜਾ ਹੈ ਉਹ ਪਿਸਟਲ ਇਹ ਕੱਢ ਕੇ ਇੰਨੇ ਨੂੰ ਕੀ ਹੋਇਆ ਜਿਹੜਾ ਨਾਲ ਇੱਕ ਉਹ ਬਾਅਦ 'ਚ ਹੁਣ ਇਹ ਵੀਡੀਓਆਂ 'ਚ ਪਤਾ ਲੱਗਿਆ ਹੈ ਇੱਕ ਸੁੱਖਾ ਨਾਮ ਦਾ ਗੁਰਸਿੱਖ ਲੜਕਾ ਮੈਂ ਉਹਦੀ ਵੀ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣੀ ਆ ਦੇਖਿਓ ਜਿਹੜਾ ਜਿਹਨੇ ਬਚਾਇਆ ਦੇਖੋ ਇਹ ਕਾਫਰ ਅਤੇ ਉੱਥੇ ਗੁਰਸਿੱਖ ਉਹਦੀ ਅਸੀਂ ਬਾਅਦ 'ਚ ਪਤਾ ਲਿਆ ਵੀ ਇਹ ਕਿੱਥੋਂ ਅਤੇ ਕੌਣ ਸੀ
ਤੇ ਮੈਂ ਉਹ ਜ਼ਰੂਰ ਤੁਹਾਨੂੰ ਦਿਖਾਉਣਾ ਚਾਹੁੰਦਾ। ਆਹ ਦੇਖਿਓ, ਆਹ ਗੁਰਸਿੱਖ ਮੈਨੂੰ ਮੇਰਾ ਆਖੜਾ, ਇਹ ਸੱਤਾਂ ਨੂੰ ਆਉਂਦਾ, ਇਹ ਗੁਰਸਿੱਖ ਨੌਜਵਾਨ। ਇਹਨੇ ਜਦੋਂ ਉਹਨੇ ਪਿਸਟਲ ਕੱਢਿਆ, ਉਹ ਇਹਨੇ ਇੱਕਦਮ ਉਹਨੂੰ ਕਿਹਾ, ਓਏ ਜੇ ਪੰਜਾਬ ਦਾ ਹੈ ਤੂੰ ਤੇ ਪੰਜਾਬੀ ਵਾਲੀਆਂ ਗੱਲ ਕਰ। ਉਹਨੂੰ ਇਹ ਹੋ ਗਿਆ ਵੀ ਲੈ, ਲੋਕ ਉਹਨੂੰ ਉਹਦੇ ਵੱਲ ਨੂੰ ਦੇਖਣ ਲੱਗ ਗਏ। ਉਹ ਨਹੀਂ ਮੈਨੂੰ ਪਤਾ ਉਹਦੇ ਪਿੱਛੇ ਕਿਵੇਂ ਹੋਇਆ, ਪਰ ਜਿਹੜੇ ਉਹਦੇ ਨਾਲ ਦੇ ਸੀ ਉਹ ਇੱਕਦਮ ਮੂਹਰੇ ਆ ਕੇ ਉਹਦੇ ਦੀਵਾਰ ਬਣਾ ਲਈ, ਉਹਨਾਂ ਦੇ ਪਿੱਛੇ ਉਹਲੇ ਹੋ ਗਿਆ। ਉਦੋਂ ਬਾਅਦ ਇਹ ਜਿਹੜੇ ਗੁਰਸਿੱਖ ਸਰਦਾਰ ਸੀਗੇ, ਉਹ ਤਾਂ ਵਾਲ ਕੱਟੇ ਵਾਲਾ ਸੀ, ਦਾੜੀ ਵੀ ਉਹਦੀ ਕੱਟੀ ਸੀ, ਉਹਦੇ ਸਿਰ 'ਤੇ ਪੱਗ ਨਹੀਂ ਸੀ। ਇਹ ਜਿਹੜੇ ਬੰਦੇ ਸੀ ਖਾਸ ਤੌਰ 'ਤੇ ਜਿਹੜੇ ਮੂਹਰੇ ਹੋ ਕੇ ਨਾਅਰੇ ਲਾ ਰਹੇ ਸੀ ਵੀ ਮਾਰ ਦਿਓ ਹੁਣ ਛੱਡਿਓ ਨਾ। ਉਦੋਂ ਬਾਅਦ ਇੱਕ ਹੈਡ ਕਰ ਰਿਹਾ ਸੀ ਹੋਰ, ਮੈਂ ਉਹਦੀ ਇੱਕ ਤਸਵੀਰ ਪਹਿਲਾਂ ਦਿਖਾ ਦਾਂ ਜਿਹੜੀ ਇਹ ਸਾਰੇ ਭੇਜੀ ਆ। ਇਹ ਬੰਦਾ ਇਹ ਕੇਜਰੀਵਾਲ ਦਾ ਖਾਸ ਬੰਦਾ, ਕੇਜਰੀਵਾਲ ਦੀ ਸੱਜੀ ਬਾਂਹ ਹੈ। ਇਹ ਇਹ ਦੇਖ ਲਓ, ਕੇਜਰੀਵਾਲ ਦੀ ਇਹ ਸੱਜੀ ਬਾਂਹ ਹੈ ਅਤੇ ਇਹ ਪੱਟੀ ਹਲਕੇ ਦਾ, ਜਿਹੜਾ ਪੱਟੀ ਹਲਕਾ ਹੈ ਉਹਨਾਂ ਦਾ ਇੰਚਾਰਜ, ਇਹ ਇੰਚਾਰਜ ਆਹ ਅਸੀਂ ਜੀਰਾ ਅਤੇ ਔਜਲਾ ਸਾਹਿਬ ਆ ਰਹੇ। ਆਹ ਬੰਦਾ ਹੈ ਦੇਖੋ, ਇਹ ਮੂਹਰੇ ਲਾਲ ਕੋਟੀ 'ਚ ਇਹ ਕਹਿੰਦਾ ਸੀ ਵੀ ਅੱਜ ਨਿਹੱਤੇ ਨੇ, ਦੁਬਾਰਾ ਮੌਕਾ ਨਹੀਂ ਮਿਲਣਾ ਆਪਾਂ ਨੂੰ। ਅੱਜ ਇਹ ਤਿੰਨੋਂ ਜਾਣੇ ਨਿਹੱਤੇ ਫਸ ਗਏ ਆਪਣੇ ਕੋਲ, ਹੁਣ ਜੇ ਬਚ ਕੇ ਚਲੇ ਗਏ ਇਹ ਦੁਬਾਰਾ ਮੌਕਾ ਨਹੀਂ ਮਿਲਣਾ। ਇਹ ਬੰਦਾ ਆਮ ਆਦਮੀ ਪਾਰਟੀ ਦਾ, ਇਹਨੂੰ ਜਾਂ ਤਾਂ ਆਮ ਆਦਮੀ ਪਾਰਟੀ ਕਹਿ ਦੇ ਵੀ ਇਹ ਸਾਡਾ ਬੰਦਾ ਨਹੀਂ ਗਾ, ਡਿਨਾਈ ਕਰਨ ਆ ਕੇ ਇਸ ਗੱਲ ਨੂੰ, ਜੇ ਉਹ ਚੰਗਾ ਸਮਝਦੇ ਨੇ ਤਾਂ ਬਹੁਤ ਵਧੀਆ ਗੱਲ ਆ। ਪਰ ਮੈਂ ਜਿਹੜੇ ਹੋਰ ਨੌਜਵਾਨ ਨੇ, ਮੈਂ ਉਹਨਾਂ ਦਾ ਕਿਸੇ ਦਾ ਨਾ ਨਾਂ ਲੈਣਾ ਨਾ ਫੋਟੋ ਦਿਖਾਉਣੀ ਹੈ, ਕਿਉਂਕਿ ਜਦੋਂ ਬੀਜੇਪੀ ਵਾਲਿਆਂ ਦੇ ਅਟੈਕ ਹੋਏ ਸੀ, ਮੈਨੂੰ ਤਾਂ ਅੱਜ ਮੇਰਾ ਮਤਲਬ ਮੈਂ ਸਮਝਦਾ ਸ਼ਰਮ ਨਾਲ ਮੇਰਾ ਸਿਰ ਝੁੱਕ ਗਿਆ। ਉਦੋਂ ਜਦੋਂ ਉਹਨਾਂ 'ਤੇ ਹਮਲੇ ਸੀ, ਮੈਂ ਕਹਿਣ ਵਾਲਾ ਸੀ ਵੀ ਭਾਈ ਇਹ ਬੱਚਿਆਂ 'ਤੇ ਨਾ ਪਰਚੇ ਦਰਜ ਕਰੋ, ਇਹ ਮੁੰਡਿਆਂ 'ਤੇ ਪਰਚੇ ਨਾ ਦਰਜ ਕਰੋ, ਮੇਰੇ 'ਤੇ ਕਰ ਦਿਉ, ਇਹਨਾਂ ਦੀ ਜ਼ਿੰਦਗੀ ਨਾ ਖਰਾਬ ਕਰੋ। ਅੱਜ ਮੈਂ ਕਿਹੜੇ ਮੂੰਹ ਨਾਲ ਉਹਨਾਂ 'ਤੇ ਪਰਚੇ ਦਰਜ ਕਰਾਉਣ ਦੀ ਗੱਲ ਕਰਾਂ, ਕਿਉਂਕਿ ਉਹ ਨੌਜਵਾਨ ਬੱਚੇ ਸਾਡੇ ਸਾਡੇ ਪਰਿਵਾਰ ਨੇ। ਉਹਨਾਂ 'ਤੇ ਅੱਜ ਅਟੈਂਪਟ ਟੂ ਮਰਡਰ ਦੇ ਕੇਸ, NIA ਦੇ ਕੇਸ ਪੈ ਜਾਣਗੇ। ਉਹ ਕਿਸੇ ਉਹਨਾਂ ਦੀ ਕੋਈ ਜ਼ਿੰਦਗੀ, ਉਹਨਾਂ ਦੇ ਮਾਂ ਬਾਪ ਦੀ, ਭੈਣ ਭਾਈਆਂ ਦੀ ਜ਼ਿੰਦਗੀ ਰਹਿ ਜੂਗੀ। ਪਰ ਮੈਂ ਕਿਸੇ ਦਾ, ਜਿਹੜੇ ਉਹ ਸਾਰੇ ਵੀਡੀਓ 'ਚ ਆਏ ਹੋਏ ਨੇ, ਉਹਨਾਂ ਨੂੰ ਕੋਈ ਬਚਾ ਨਹੀਂ ਸਕਦਾ। ਪਰ ਮੈਂ ਇਸ ਗੱਲ ਨੂੰ ਇਨਸ਼ਿਓਰ ਕਰਦਾ ਵੀ ਅਸੀਂ ਉਹਨਾਂ 'ਤੇ ਕੋਈ ਜਿਹੜੀ ਆ ਨਾ ਕਾਰਵਾਈ ਕਰਨੀ ਆ ਨਾ ਹੋਣ ਦੇਣੀ। ਹਾਂ, ਇਹ ਜਿਹੜੇ ਆ ਇਹ ਕਹਿੰਦੇ ਵੀ ਚੋਰ ਨੂੰ ਨਹੀਂ, ਚੋਰ ਦੀ ਮਾਂ ਨੂੰ ਮਾਰੋ। ਇਹ ਜਿਹੜੀ ਚੋਰ ਦੀ ਮਾਂ ਹੈ, ਜਿਹੜੀ ਇਹ ਨਕਸਲਵਾਦੀਆਂ ਦੀ, ਅਰਬਨ ਨਕਸਲਾਈਟ ਨੇ ਜਿਹੜੇ, ਉਹਨਾਂ ਦੀ ਮਾਂ ਯੋਗਿੰਦਰ ਯਾਦਵ ਅਤੇ ਕੇਜਰੀਵਾਲ ਜਿਹਦਾ ਇਹ ਪ੍ਰਧਾਨ, ਇਹ ਇਕੱਠੇ ਹੀ ਰਹੇ ਆ। ਇਹ ਹੁਣ ਵੀ ਪੰਜਾਬ 'ਚ ਆਪਣੀ ਸਿਆਸਤ ਲਈ ਇਹ ਜਗ੍ਹਾ ਲੱਭ ਰਹੇ ਆ। ਚਲੂਨੀ ਸਾਹਿਬ ਨੂੰ ਇਹਨੇ ਕਿਉਂ ਕਢਾਇਆ ਸੀ? ਕਿਉਂਕਿ ਉਹ ਹਰਿਆਣੇ ਦੇ ਸੀ, ਇਹਦੀ ਪੋਲੀਟਿਕਸ ਖਰਾਬ ਹੁੰਦੀ ਸੀ। ਹੁਣ ਹੁਣ ਗੱਲ ਵਿਸ਼ਾ ਇਹ ਆ ਗਿਆ, ਅਸੀਂ ਤਾਂ ਰੱਬ ਨੇ ਪਤਾ ਨਹੀਂ ਚਲੋ ਕਿਵੇਂ ਬਚਾ ਕੇ, ਜੋ ਸਾਡੇ ਮੂਹਰੇ ਸੂਲਾਂ ਲਾਈਆਂ ਸੀ, ਨੇਜੇ ਲਾਏ ਹੋਏ ਸੀ, ਕਿਰਪਾਨਾਂ ਸੀ, ਇਹ ਜਿਹੜੇ ਚਾਰ ਪੰਜ ਗੁਰਸਿੱਖ ਮੁੰਡੇ ਸੀ ਨਾ, ਜਿੰਨੇ ਸਾਡੇ ਹਮਲੇ ਹੋਏ ਆ ਉਹਨਾਂ ਤੋਂ ਵੱਧ ਜੇ ਮੇਰੇ ਪੰਜ ਵੱਜੀਆਂ ਤਾਂ 25 ਉਹਨਾਂ ਦੇ ਵੱਜੇ ਆ ਰਾਸ਼ੇ। ਉਹਨਾਂ ਨੇ ਪਤਾ ਨਹੀਂ ਉਹ ਤਾਂ ਕਿੱਥੇ ਚਲੇ ਗਏ, ਉਹਨਾਂ ਨੇ ਥੋੜ੍ਹੀ ਦਿਖਾਉਣਾ ਵੀ ਅਸੀਂ ਇਹ ਕੰਮ, ਪਰ ਉਹ ਅਸਲੀ ਗੁਰੂ ਦੇ ਸਿੱਖ ਸੀ, ਕੇਸਧਾਰੀ ਦਾੜੀਆਂ ਵਾਲੇ, ਉਹ ਧਿਰ ਦਮਾਲੇ ਉਹਨਾਂ ਦੇ ਬੰਨੇ ਹੋਏ ਸੀ। ਉਹ ਪੰਜ ਸੱਤ ਪਤਾ ਨਹੀਂ ਰੱਬ ਨੇ ਕਿੱਥੋਂ ਭੇਜਤੇ, ਇਹ ਕਾਫਰਾਂ ਦੇ ਵਿੱਚ ਸਾਡੀ ਜਿਹੜੀ ਜਾਨ ਬਚਾਉਣ ਨੂੰ ਉਸ ਪਰਮਾਤਮਾ ਨੇ ਪਤਾ ਨਹੀਂ ਕਿੱਥੋਂ ਉਹ ਭੇਜਤੇ, ਪਰ ਗੁਰੂ ਦੇ ਸਿੱਖ ਸੀ ਉਹ ਸਾਡੀ, ਵੀ ਪਰਮਾਤਮਾ ਨੂੰ ਮਾੜਾ ਮੋਟਾ ਸਾਡੀ ਵੀ ਭਗਤੀ, ਅਸੀਂ ਵੀ ਮੰਨਦੇ ਹਾਂ। ਅਤੇ ਨਹੀਂ ਤੁਸੀਂ ਅੰਦਾਜ਼ਾ ਲਾਓ ਵੀ ਐਸੀ ਭੀੜ 'ਚ ਜੋ ਤੁਸੀਂ ਹਾਲਾਤ ਦੇਖੇ ਆ ਸਾਡੇ, ਉਹ ਜਾਂ ਅਸੀਂ ਜਾਣਦੇ ਹਾਂ ਜਾਂ ਸਾਡਾ ਰੱਬ ਜਾਣਦਾ। ਪਰ ਇੱਕ ਸਕਿੰਟ ਲਈ ਵੀ ਇੱਕ ਸਕਿੰਟ ਦਾ ਫੈਸਲਾ ਹੁੰਦਾ। ਮੈਂ ਕਿਹਾ ਬਿੱਟੂ, ਇੱਕ ਹੁੰਦਾ ਵੀ ਭੱਜ ਲਓ, ਇੱਕ ਹੁੰਦਾ ਵੀ ਮੈਂ ਰੱਬ ਨੂੰ ਧਿਆ ਕੇ, ਮੈਂ ਕਿਹਾ ਭਿਉਂਕੜੀ ਮਾਰ ਕੇ ਬਹਿ ਜਾ। ਜੇ ਅੱਜ ਸਰਦਾਰ ਬੇਅੰਤ ਸਿੰਘ ਦੀ ਵੀ ਹੋਣ ਦੀ ਗੱਲ ਆ, ਅੱਜ ਤੇ ਤੇਰੇ ਪਰਿਵਾਰ ਦੀ ਵੀ, ਜੇ ਤੂੰ ਤਸ ਅਤੇ ਮਸ ਵੀ ਕੀਤੀ ਆ ਤੇ ਮੈਂ ਬਹਿ ਗਿਆ, ਜੋ ਨਹੀਂ ਸੋ ਉਹਨਾਂ ਨੇ ਹਮਲੇ ਕੀਤੇ, ਜੋ ਨਹੀਂ ਉਹਨਾਂ ਨੇ ਜ਼ੋਰ ਲਾ ਲਿਆ, ਪਰ ਆਹ ਤੁਹਾਡੇ ਮੂਹਰੇ ਬੈਠਾ ਇੱਕ ਵਾਲ ਵੀ ਵਿੰਗਾ, ਰੱਤੀ ਪਰ ਇੱਕ ਪਰਮਾਤਮਾ ਨੇ ਵਾਲ ਵੀ ਵਿੰਗਾ ਨਹੀਂ ਹੋਣ ਦਿੱਤਾ। ਜੋ ਮਾਰੇ ਪਤਾ ਨਹੀਂ ਰੱਬ ਆਪਣੇ ਆਪ ਹੀ ਉਹਨਾਂ ਨੂੰ ਕਿੱਥੇ, ਉਸ ਪਰਮਾਤਮਾ ਜਾਣਦਾ ਹੈ ਵੀ ਉਹ ਕੀ ਉਸਦੇ ਰੰਗ ਨੇ, ਨਾ ਸਰੀਰ 'ਤੇ ਕੋਈ ਨਿਸ਼ਾਨ, ਨਾ ਕੋਈ ਕੋਈ ਦਰਦ, ਨਾ ਕੋਈ ਹੋਰ, ਨਾ ਸ਼ਿਕਨ। ਐਸੀ ਪਰਮਾਤਮਾ ਦੀ ਇਹ ਇਹ ਕਿਰਪਾ ਹੈ, ਅਪਾਰ ਕਿਰਪਾ ਉਹੀ ਹੈ, ਜਿੰਨਾ ਚਿਰ ਮੈਂ ਉਹੀ ਕਹਿੰਦਾ ਨਾ ਵੀ ਜਿੰਨਾ ਚਿਰ ਉਹਨੇ ਨਹੀਂ ਲਿਖੀ ਤਾਂ ਚਾਹੇ ਗੋਲੀਆਂ ਵੀ ਮਾਰ ਲਓ ਉਹ ਵੀ ਨਿਕਲ ਜਾਂਦੀਆਂ ਨੇ।
ਜਦੋਂ ਉਹਨੇ ਲਿਖਤੀ ਤਾਂ ਫਿਰ ਘਰੇ ਸੋਫੇ 'ਤੇ ਬੈਠਾ ਬੰਦਾ ਹਾਰਟ ਅਟੈਕ ਹੋ ਜਾਂਦਾ। ਬੜੀ ਕੋਸ਼ਿਸ਼ ਕੀਤੀ ਦੁਸ਼ਮਣਾਂ ਨੇ, ਪਰ ਦੁੱਖ ਇਹੀ ਆ ਵੀ ਪੱਗ ਰੋਲਣੀ, ਉਹ ਵੀ ਹਜ਼ਾਰਾਂ ਬੰਦੇ ਨੇ। ਤੁਸੀਂ ਕੀ ਜ਼ੋਰ ਦਿਖਾ ਰਹੇ ਹੋ ਤਿੰਨ ਨਿਹੱਤੇ ਬੰਦਿਆਂ 'ਤੇ, ਹਜ਼ਾਰਾਂ ਦੀ ਗਿਣਤੀ ਤੁਸੀਂ ਬੰਦੇ, ਤੁਸੀਂ ਬੰਦੇ ਸੀਗੇ, ਤੁਸੀਂ ਤਾਂ ਮਤਲਬ ਸਾਰੇ ਧਰਮ ਦੀ ਬੇਇੱਜ਼ਤੀ ਕਰਾ ਕੇ ਰੱਖਤੀ। ਆਪਾਂ ਤਾਂ ਕਦੇ ਕਿਸੇ ਨਿਹੱਤੇ 'ਤੇ ਊਂ ਹਮਲਾ ਨਹੀਂ ਕਰਦੇ, ਕਿਸੇ 'ਤੇ ਊਂ ਨਹੀਂ ਮਾਰਦੇ, ਅਤੇ ਤੁਸੀਂ ਤਾਂ ਆਪਣੇ ਪੰਜਾਬੀਆਂ 'ਤੇ ਹੀ ਉਹਨਾਂ 'ਤੇ ਜ਼ੋਰ ਦਿਖਾਉਣ ਲੱਗ ਗਏ। ਚੰਗੇ ਤੋਂ ਤੁਹਾਨੂੰ ਕੌਣ ਪੰਜਾਬੀ ਕਹੂਗਾ ਤੁਹਾਡੀ ਤਾਂ। ਰਵਨੀਤ ਬਿੱਟੂ ਨੇ ਇਸ ਦੌਰਾਨ ਜੋਗਿੰਦਰ ਯਾਦਵ 'ਤੇ ਇਸ ਹਮਲੇ ਲਈ ਸ਼ੱਕ ਜਤਾਇਆ ਹੈ। ਉਹਨੇ ਇਸ ਗੱਲ ਦਾ ਵੀ ਇਤਰਾਜ਼ ਜ਼ਾਹਿਰ ਕੀਤਾ ਹੈ ਕਿ ਜੇ ਸਿਆਸਤਦਾਨ ਅੰਦੋਲਨ 'ਚ ਸ਼ਾਮਿਲ ਨਹੀਂ ਹੋ ਸਕਦੇ ਤਾਂ ਫਿਰ ਯੋਗਿੰਦਰ ਯਾਦਵ 2-2 ਘੰਟੇ ਇਸ ਅੰਦੋਲਨ 'ਚ ਭਾਸ਼ਣ ਕਿਸ ਤਰ੍ਹਾਂ ਦੇ ਸਕਦੇ ਨੇ। ਰਵਨੀਤ ਬਿੱਟੂ ਨੇ ਇਸ ਗੱਲ ਦਾ ਕਿਸਾਨ ਜਥੇਬੰਦੀਆਂ ਤੋਂ ਜਵਾਬ ਮੰਗਿਆ ਹੈ। ਮੈਂ ਕਹਿੰਦਾ ਅੱਜ ਇੰਨੇ ਦੇਸ਼ਾਂ ਤੋਂ ਟੈਲੀਫੋਨ ਆ ਰਹੇ ਆ, ਉਹ ਕਹਿੰਦੇ ਵੀ ਇਹ ਬੰਦਿਆਂ ਨੇ ਜੋ ਪੱਗ ਦੀ ਬੇਅਦਬੀ ਕੀਤੀ ਆ, ਜੋ ਜੋ ਇੱਕ ਇੱਕ ਜੋੜ ਦਿਖਾ ਰਹੇ ਸੀ ਅਸੀਂ ਵੀ ਅਸੀਂ ਇਕੱਠੇ ਹਾਂ, ਉਹ ਚੱਕਣਾ ਚੂਰ ਕਰਤੀ ਜਿਹੜਾ ਉੱਦਣ ਦੇ ਕਹਿੰਦੇ ਸੀ ਵੀ ਸ਼ਾਂਤੀਮਈ ਆ ਸਾਰਾ। ਇਹ ਕਾਫਰ ਪਤਾ ਨਹੀਂ ਕਿੱਥੇ ਲੁਕੇ, ਇਹ ਤਾਂ ਉੱਦਣ ਦੇ ਦਾਅ 'ਚ ਬੈਠੇ ਨੇ। ਇਹ ਕਿਸਾਨ ਲੀਡਰਾਂ ਨੂੰ ਵੀ ਮਾਰਨ ਦੀ ਕੋਸ਼ਿਸ਼ ਕਰਦੇ ਆ, ਰੋਜ਼ ਉਹਨਾਂ ਦੀਆਂ ਚਿੱਠੀਆਂ ਆਉਂਦੀਆਂ, ਰੋਜ਼ ਉਹ ਫੜਦੇ ਆ। ਇਹ ਉਹੀ ਲੋਕ ਨੇ ਯੋਗਿੰਦਰ ਯਾਦਵ, ਇਹ ਮੈਂ ਤਾਂ ਪਹਿਲੇ ਦਿਨ ਦਾ ਇਹ ਕਹਿ ਰਿਹਾ ਇਹ ਵੀ ਇਹੋ ਜਿਹੇ ਲੋਕ ਨੇ ਜਿਹੜੇ ਉਹਨਾਂ ਤੋਂ ਬਚਣ ਦੀ ਲੋੜ ਆ। ਪਰ ਕਿਸਾਨ ਲੀਡਰ ਵੀ ਮੈਨੂੰ ਦੱਸਦੇ ਨੇ, ਰਾਜਿਆਲ ਸਾਹਿਬ ਤੁਸੀਂ ਦੱਸ ਦਿਓ ਇਹੋ ਜਿਹੀ ਆਪਣੀ ਕਿਹੜੀ ਮਜਬੂਰੀ ਆ ਵੀ ਆਪਣਾ ਜੇ ਕੋਈ ਪ੍ਰੋਗਰਾਮ ਬਣਾਉਂਦਾ ਤਾਂ ਯੋਗਿੰਦਰ ਯਾਦਵ, ਜੇ ਪ੍ਰੈਸ ਕਾਨਫਰੰਸ ਕਰਦਾ ਤਾਂ ਯੋਗਿੰਦਰ ਯਾਦਵ, ਜੇ ਰੂਟ ਬਣਾਉਂਦਾ ਤਾਂ ਯੋਗਿੰਦਰ ਯਾਦਵ। ਅੱਜ ਅੱਧੇ ਕਿਸਾਨ ਜਿਹੜੇ ਪੰਜਾਬ ਤੋਂ ਭਰੇ ਟਰਾਲੀਆਂ ਲਈ ਬੈਠੇ ਆ ਮਹੀਨੇ ਮਹੀਨੇ ਦੀ, ਅੱਜ ਆ ਰਹੇ ਆ 25,000-50,000 ਟਰੈਕਟਰ ਰੋਜ਼ ਆ ਰਹੇ ਆ। ਅੱਜ ਉਹ ਇੰਨੇ ਦੁਖੀ ਨੇ ਵੀ ਦਿੱਲੀ ਦੇ ਵਿੱਚ ਅਸੀਂ ਨੇੜੇ ਵੀ ਨਹੀਂ ਵੜ ਸਕੇ। ਉਹ ਇੰਨਾ ਜ਼ੋਰ ਲਾ ਤਾ ਹਰਿਆਣੇ 'ਚ ਤੁਹਾਨੂੰ ਬੰਨ ਕੇ ਬਿਠਾਇਆ ਉੱਦਣ ਦਾ, ਤੁਸੀਂ ਦਿੱਲੀ ਨਹੀਂ ਵੜ ਸਕੇ। ਕਾਹਦੇ ਤੁਸੀਂ ਲੀਡਰ ਹੋ, ਪਲੀਜ਼ ਨਾਲ ਮੀਟਿੰਗਾਂ ਕਰ, ਉਹ 'ਚ ਤੁਸੀਂ ਫੇਲ, ਦਿੱਲੀ ਨਹੀਂ ਵੜ ਸਕੇ। ਸਰਕਾਰ ਨਾਲ ਮੀਟਿੰਗਾਂ ਕਰ, ਉਹ 'ਚ ਫੇਲ, ਸਰਕਾਰ ਨੇ ਅਖੀਰ ਕਿਹਾ ਤਾਂ ਮੀਟਿੰਗ ਨਹੀਂ ਕਰਨੀ, ਇਹ ਯੋਗਿੰਦਰ ਯਾਦਵ ਕਰਕੇ। ਨਾ ਇਹ ਮੂਹਰੇ ਲੱਗਿਆ ਹੋਇਆ, ਨਾ ਤੁਹਾਨੂੰ ਉੱਥੇ ਮੀਟਿੰਗਾਂ 'ਚ ਕਾਮਯਾਬ ਹੋਣ ਦਿੰਦਾ, ਨਾ ਤੁਹਾਨੂੰ ਅੱਜ ਦਿੱਲੀ ਵੜਨ 'ਚ। ਆਪਣੀ ਮਰਜ਼ੀ ਨਾਲ ਇਹਨੇ ਮੀਟਿੰਗਾਂ ਕਰਕੇ ਰੂਟ ਤੈਅ ਕਰ ਲਿਆ, ਤਿੰਨ ਪਾਸਿਓਂ ਵੀ ਇੰਨਾ ਇੱਧਰ ਜੀ ਇੰਨਾ ਇੱਧਰ ਜੀ, ਕਿਸੇ ਜਿਹੜਾ ਚਾਰੋਂ ਪਾਸੇ ਆਪਾਂ ਦਿੱਲੀ ਨੂੰ ਘੇਰਨਾ ਸੀ ਉਹ ਗੱਲ ਹੀ ਖਤਮ ਹੋ ਗਈ। ਅੱਜ ਆ ਰੂਟ ਹੁਣ ਮੈਂ ਦੇਖ ਰਿਹਾ ਸੀਗਾ, ਉਹ ਨਵਾਂ ਹੀ ਰੂਟ ਆ ਗਿਆ, ਉਹ ਉਹਤੇ ਵੀ ਸਹਿਮਤੀ ਕਰਵਾ ਲੈਂਦਾ। ਕਿਉਂ ਤੁਸੀਂ ਇਹ ਤੋਂ ਦਬੇ ਹੋਏ ਹੋਏ ਨੇ, ਮੈਨੂੰ ਇਹ ਨਹੀਂ ਸਮਝ ਆਉਂਦੀ। ਜਿਹੜਾ ਆਪਾਂ ਨੂੰ ਮਾਰਨ ਨੂੰ ਫਿਰਦਾ, ਆਪਾਂ ਨੂੰ ਖਤਮ ਕਰਨ ਨੂੰ ਫਿਰਦਾ। ਅਤੇ ਇੱਕ ਗੱਲ ਮੈਨੂੰ ਇੱਕ ਜਵਾਬ ਦੇ ਦਿਓ ਸਾਰੇ ਕਿਸਾਨ, ਜੇ ਤੁਹਾਡੀ ਜ਼ਮੀਰ ਆ, ਜੇ ਤੁਸੀਂ ਚੁੱਪ ਕਰਨਾ ਤੁਹਾਡੀ ਮਰਜ਼ੀ ਆ, ਕਿਸਾਨ ਜਾਂ ਪੰਜਾਬ ਸਮਝ ਜੂਗਾ ਆਪਣੇ ਆਪ ਵੀ ਜਦੋਂ ਤੁਸੀਂ ਇਹ ਗੱਲ ਕਹੀ ਸੀ ਵੀ ਕਿਸੇ ਪੋਲੀਟੀਕਲ ਮੰਚ 'ਤੇ ਕਿਸੇ ਪੋਲੀਟੀਕਲ ਲੀਡਰ ਨਾਲ ਨਹੀਂ ਮਿਲਣਾ, ਨਹੀਂ ਗੱਲ ਕਰਨੀ, ਤਾਂ ਫਿਰ ਯੋਗਿੰਦਰ ਯਾਦਵ ਸਾਰੇ ਪੋਲੀਟੀਕਲ ਲੋਕਾਂ ਦੇ ਨਾਲ, ਜਿੱਥੇ ਐਮ ਪੀ ਹਰ ਪਾਰਟੀ ਦਾ ਐਮ ਐਲ ਏ ਬੈਠਾ ਸੀ, ਉਹ ਕਿਉਂ ਮੰਚ ਉਹਨੇ ਆ ਜਾ ਕੇ ਸ਼ੇਅਰ ਕੀਤਾ ਕੱਲ੍ਹ, ਇਹ ਬੰਦੇ ਨੇ ਕਿਉਂ ਮੰਚ ਸ਼ੇਅਰ ਕੀਤਾ, ਕਿਉਂ ਇਹਦੇ ਵਿੱਚ ਇਹ 2 ਘੰਟੇ ਉੱਥੇ ਲਗਾਤਾਰ ਹਰ ਪੋਲੀਟੀਕਲ ਬੰਦੇ ਨੂੰ ਜੱਫੀਆਂ ਪਾਉਂਦਾ ਰਿਹਾ, ਹਰ ਪੋਲੀਟੀਕਲ ਬੰਦੇ ਨਾਲ ਸਲਾਹ ਮਸ਼ਵਰਾ ਕਰਦੇ ਰਹੇ। ਹਾਂ, 2 ਗੱਲਾਂ ਹੈ, ਜਾਂ ਤਾਂ ਫਿਰ ਤੁਸੀਂ ਵੀ ਸਾਰੇ ਝੂਠ ਬੋਲਦੇ ਹੋ, ਤੁਸੀਂ ਅੰਦਰੋਂ ਸਾਰੇ ਪੋਲੀਟੀਕਲ ਲੋਕਾਂ ਨੂੰ ਮਿਲਦੇ ਹੋ ਸਟੇਜ 'ਤੇ ਅਤੇ ਮੀਡੀਆ ਦੇ ਮੂਹਰੇ ਹੋਰ ਕੁਛ ਕਹਿੰਦੇ ਹੋ, ਤੁਸੀਂ ਵੀ ਯੋਗਿੰਦਰ ਯਾਦਵ ਨਾਲ, ਮੈਂ ਤਾਂ ਸਮਝੂੰਗਾ ਜੇ ਤੁਸੀਂ ਨਾ ਜਵਾਬ ਦਿੱਤਾ, ਨਾ ਇਹਨੂੰ ਕੱਢਿਆ ਜਿਵੇਂ ਚਲੂਨੀ ਸਾਹਿਬ ਨੂੰ ਵਾਰਨਿੰਗ ਦਿੱਤੀ ਸੀ, ਕੱਢਿਆ ਸੀ, ਜੇ ਯੋਗਿੰਦਰ ਯਾਦਵ ਨੂੰ ਨਹੀਂ ਕੱਢਦੇ ਤਾਂ ਮਤਲਬ ਤੁਸੀਂ ਵੀ ਰਲੇ। ਪਰ ਮੈਨੂੰ ਆਸ ਆ ਤੁਸੀਂ ਨਹੀਂ, ਤੁਸੀਂ ਪੰਜਾਬ ਦੇ ਹੋ, ਪੰਜਾਬ ਦੇ ਸ਼ੇਰ ਹੋ, ਇੰਨੇ ਚਿਰ ਦੇ ਸੰਘਰਸ਼ ਲੜ ਰਹੇ ਹੋ, ਇਹਦੇ ਨਾਂ 'ਤੇ ਤਾਂ ਕੀਲਾ ਵੀ ਜ਼ਮੀਨ ਨਹੀਂ, ਇਹਦੇ ਨਾਂ 'ਤੇ ਤਾਂ ਟਰੈਕਟਰ ਵੀ ਕੋਈ ਨਹੀਂ। ਇਸ ਕਰਕੇ ਤੁਸੀਂ ਲੋਕਾਂ ਦੇ ਮੂਹਰੇ, ਮੇਰੇ ਨਾਲ ਤਾਂ ਜੋ ਹੋ ਗਿਆ ਹੋ ਗਿਆ, ਪਰ ਇਹ ਤਾਂ ਜ਼ਰੂਰ ਕੁਐਸਚਨ, ਇੱਕ ਬਹੁਤ ਵੱਡਾ ਚਿੰਨ੍ਹ ਮੈਂ ਮੀਡੀਆ ਵਾਲਿਆਂ ਨੂੰ ਵੀ ਕਹੂੰਗਾ, ਜਿਹੜੇ ਉੱਧਰ ਦੇ ਸੰਘਰਸ਼ ਸੋਸ਼ਲ ਮੀਡੀਆ ਵਾਲੇ ਵੀ, ਨੌਜਵਾਨ ਵੀ ਉਹ ਜ਼ਰੂਰ ਪੁੱਛਣ ਵੀ ਇਹ ਕਿਉਂ ਸਿਆਸੀ ਮੰਚ ਸ਼ੇਅਰ ਕਰ ਰਿਹਾ, ਕਿਉਂ ਪੋਲੀਟੀਕਲ ਲੀਕਾਂ ਨੂੰ ਮਿਲ ਰਿਹਾ, ਬਾਕੀਆਂ ਨਾਲ ਤੁਸੀਂ ਸਭ ਨਾਲ ਪਾੜਾ ਪਾਇਆ ਹੋਇਆ, ਉਹ ਸਾਰੇ ਉਸ ਲਾਈਨ 'ਤੇ ਖੜ੍ਹੇ ਆ, ਇਹ ਕੀ ਕਰਨ ਗਿਆ, ਕੀ ਇਹ ਸਾਰੇ ਜਿੰਨੀਆਂ ਵੀ ਆ 33 ਪੰਜਾਬ ਦੀਆਂ ਏ, ਚਾਹੇ 450 ਸਾਰੇ ਦੇਸ਼ ਦੀਆਂ, ਕੀ ਉਹਨਾਂ ਤੋਂ ਇਹ ਸਲਾਹ ਲੈ ਕੇ ਗਿਆ, ਕੀ ਤੁਸੀਂ ਇਹਨੂੰ ਇਜਾਜ਼ਤ ਦਿੱਤੀ, ਜਿਵੇਂ ਜਿਹੜਾ ਪਹਿਲਾ ਸਟੈਂਡ ਸੀ ਤੁਹਾਡਾ ਉਸ ਤੋਂ ਤੁਸੀਂ ਬਦਲੇ ਹੋ? ਜੇ ਤੁਸੀਂ ਨਹੀਂ ਬਦਲੇ ਤਾਂ ਯੋਗਿੰਦਰ ਯਾਦਵ ਨੂੰ ਪਰੇ ਕਰੋ, ਇਹਦੇ ਨਾਲ ਸਾਡੇ ਬਿੱਲ ਵੀ ਤੁਸੀਂ ਯਾਦ ਰੱਖਿਓ, 3-3 ਜਿਹੜੇ ਉਹ ਵਾਪਸ ਹੋਣਗੇ, ਐਮ ਐਸ ਪੀ ਦੀ ਵੀ ਲੀਗਲ ਗਰੰਟੀ ਹੋ, ਜਿੰਨਾ ਚਿਰ ਇਹਨੂੰ ਪਾ ਕੇ ਰੱਖੋਗੇ, ਇਹ ਵਿੱਚ ਓਹਲੇ 'ਚ ਸਭ ਕੁਛ ਇਹ ਕਰ ਰਹੇ ਆ, ਮਿੱਠੀਆਂ ਮਿੱਠੀਆਂ ਗੱਲਾਂ ਮੀਡੀਆ ਮੂਹਰੇ ਆ ਕੇ ਕਰ ਰਹੇ ਆ, ਸਭ ਸਰਕਾਰ ਇਹਦੇ ਨਾਲ ਸੈੱਟ ਆ, ਕੇਜਰੀਵਾਲ ਇਹਦੇ ਨਾਲ ਸੈੱਟ ਆ, ਆਮ ਆਦਮੀ ਇਹ ਰਸੋਈ, ਉੱਥੇ ਤੁਸੀਂ ਕਹਿ ਦਿੰਦੇ ਹੋ ਨਾ ਉੱਥੇ ਰਸੋਈ ਲੱਗੀ ਹੋਈ ਆਮ ਆਦਮੀ ਪਾਰਟੀ ਦੀ, ਕਿਵੇਂ ਨਹੀਂ ਤੁਸੀਂ ਆਮ ਪਾਰਟੀ ਦੀ ਗੱਲ ਕਰਦੇ? ਜੇ ਰਸੋਈ ਉੱਥੇ ਆਮ ਪਾਰਟੀ ਦੀ ਲੱਗੀ ਹੈ, ਜਿੱਥੋਂ ਰੋਜ਼ ਤੁਸੀਂ ਲੰਗਰ ਛੱਕਦੇ ਹੋ,
ਤੇ ਉਹ ਪੋਲੀਟੀਕਲੀ ਆ ਉਹ ਕੌਣ ਆ ਤੇ ਜੇ ਅੱਜ ਐਮ ਐਲ ਏ ਆਮ ਆਦਮੀ ਦਾ ਐਮ ਐਲ ਏ ਆ ਉਹਨੇ ਇੱਕ ਪੈਸਾ ਵਾਲਾ ਕੁੱਟ ਸਿੱਟਿਆ ਉੱਥੇ ਐਮ ਐਲ ਏ ਨੇ ਆਮ ਆਦਮੀ ਦੇ ਨੇ ਉਹ ਕੀ ਕਰਦੇ ਫਿਰਦੇ ਆ ਉੱਥੇ ਐਮ ਐਲ ਏ ਬਾਕੀ ਐਮ ਐਲ ਏ ਆਮ ਆਦਮੀ ਪਾਰਟੀ ਦੇ ਰੋਜ਼ ਆਉਂਦੇ ਆ ਉਹਨਾਂ ਨੂੰ ਤੁਸੀਂ ਕਿਉਂ ਰੋਜ਼ ਉਹਨਾਂ ਨੂੰ ਜੀਆਂ ਆਇਆਂ ਕਰਦੇ ਹੋ ਅਤੇ ਨਾਲ ਜੋਗਿੰਦਰ ਯਾਦਵ ਦੀਆਂ ਸਾਰੇ ਨਾਲ ਫੋਟੋਆਂ ਆਈਆਂ ਆ ਅੱਜ ਜਿੰਨੇ ਐਮ ਐਲ ਏ ਆਮ ਆਦਮੀ ਪਾਰਟੀ ਦੇ ਕੱਢੇ ਆ ਚਾਹੇ ਰੱਖੇ ਆ ਉਹ ਸਾਰੇ ਹੀ ਪੰਜਾਬ ਦੇ ਉਹਨਾਂ ਨਾਲ ਖੜ੍ਹੇ ਆ ਫਿਰ ਇਹ ਇਹ ਮਤਭੇਦ ਕਿਉਂ ਕਿਉਂ ਮਤਭੇਦ ਇਹਦਾ ਮਤਲਬ ਤੁਸੀਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨਾਲ ਅਤੇ ਜੋਗਿੰਦਰ ਯਾਦਵ ਆ ਜਿਹੜਾ ਉਹ ਅੰਦਰੋਂ ਰਲਿਆ ਹੋਇਆ ਉਹ ਸਿਰਫ ਪੰਜਾਬ ਦੀ ਸੱਤਾ ਵੀ ਇਸ ਸੰਘਰਸ਼ ਉਸ ਕਿਵੇਂ ਚੀਫ ਮਿਨਿਸਟਰੀ ਕੱਢਣੀ ਹੈ ਪੰਜਾਬ ਅਤੇ ਹਰਿਆਣੇ ਦੀ ਉਹ ਇਸ ਗੱਲ 'ਚ ਲੱਗੇ ਹੋਏ ਨੇ ਤੁਸੀਂ ਨਾ ਪੋਲੀਟਿਕਸ ਆਉਣਾ ਅਤੇ ਤੁਸੀਂ ਜਿਹੜੇ ਪੰਜਾਬ ਦੇ ਕਿਸਾਨ ਲੀਡਰ ਨੇ ਅਤੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਕਿਉਂ ਤੁਸੀਂ ਗੁੰਮਰਾਹ ਕਰ ਰਹੇ ਹੋ ਕਿਉਂ ਉਹਨਾਂ ਨੂੰ ਪੀਚ ਰਹੇ ਹੋ ਜਿਨ੍ਹਾਂ ਨੇ ਵਿਚਾਰਿਆਂ ਦੇ ਸੌਂ ਤੋਂ ਉੱਤੇ ਸਾਡੀਆਂ ਮੌਤਾਂ ਹੋ ਗਈਆਂ ਸਾਡੇ 90-90 ਸਾਲ ਦੇ ਬਜ਼ੁਰਗ ਮਾਵਾਂ ਸਾਡੀਆਂ 104 ਸਾਲ ਦੀ ਮਾਂ ਸਾਡੀ ਬੈਠੀ ਆ ਉਹਦੇ ਇਹਨਾਂ ਨੂੰ ਕੀ ਦਰਦ ਆ ਇਹਨਾਂ ਨੂੰ ਹੈ ਦਰਦ ਆਪਣਾ ਪੰਜਾਬ ਦਾ ਅਤੇ ਮੈਂ ਸਿੱਧਾ 5 ਲੱਖ ਟਰੈਕਟਰ ਸਾਡਾ 25 ਲੱਖ ਬੰਦਾ ਸਾਡਾ ਅਤੇ ਮੋਰੀ ਹੋਵੇ ਜੋਗਿੰਦਰ ਯਾਦਵ ਜਿਹੜਾ ਨਾ ਉਹਦੇ ਸਿਰ 'ਤੇ ਪੱਗ ਨਾ ਉਹਦੇ ਮੂੰਹ 'ਤੇ ਦਾੜੀ ਉਹ ਉਹ ਅਗਵਾਈ ਤੁਸੀਂ ਦਿੱਤੀ ਉਸ ਉਹ ਜੇ ਕਿਤੇ ਕੱਲ੍ਹ ਸਾਨੂੰ ਕੁਛ ਹੋ ਜਾਂਦਾ ਸੀ ਤਾਂ ਚਲੋ ਚਲੇ ਜਾਣਾ ਕੋਈ ਫਰਕ ਨਹੀਂ ਜਿੱਥੇ ਸਰਦਾਰ ਬੇਅੰਤ ਸਿੰਘ ਦੀ ਕੁਰਬਾਨੀ ਦੇ ਗਏ ਅਸੀਂ ਦੇ ਦਿੰਦੇ ਕੋਈ ਫਰਕ ਨਹੀਂ ਪੈਣਾ ਅਸੀਂ ਰੋਜ਼ ਲੋਕ ਮਰਦੇ ਹਾਂ ਪਰ ਸੰਘਰਸ਼ ਦਾ ਕੀ ਹੁੰਦਾ ਦੇਸ਼ ਵੰਡਿਆ ਜਾਂਦਾ ਕਿ ਨਾ ਨਾ ਇੱਕਦਮ ਇਹ ਸੰਘਰਸ਼ ਖਤਮ ਹੋ ਜਾਂਦਾ ਇਹ ਕਰਨ ਦਾ ਕਰਾਉਣ ਵਾਲਾ ਜੋਗਿੰਦਰ ਯਾਦਵ 2 ਘੰਟੇ ਉੱਥੇ ਲਾ ਕੇ ਗੁਰੀਲਾ ਜਿਹੜੀ ਇੱਕ ਇਹਨਾਂ ਦੀ ਇੱਕ ਇੱਕ ਸੰਸਥਾ ਹੈ ਜਿਹੜੀ ਨੈਕਸ ਲਾਈਟ ਦੀ ਜਲੰਧਰ ਦੀ ਆ ਗੁਰੀਲਾ ਫਰੰਟ ਆ ਉਹਦਾ ਨਾਮ ਉਹਨਾਂ ਨੇ ਜ਼ਿੰਮੇਵਾਰੀ ਲਈ ਆ ਅਤੇ ਉਹ ਇਹਨਾਂ ਨਾਲ ਰਲ ਕੇ ਆਮ ਆਦਮੀ ਨਾਲ ਅਤੇ ਜਿਹੜਾ ਆਮ ਆਦਮੀ ਦਾ ਪ੍ਰਧਾਨ ਆ ਉਹ ਮੋਹਰੀ ਹੈੱਡ ਉਹਨੂੰ ਮੋਹਰੇ ਹੋ ਕੇ ਲੱਗਿਆ ਸੀ ਇਸੇ ਤਰੀਕੇ ਨਾਲ ਗੜਸ਼ੰਕਰ ਦੇ ਬੰਦੇ ਆ ਜਿਹੜੇ ਆਮ ਆਦਮੀ ਪਾਰਟੀ ਦੇ ਆ ਟੋਟਲ ਆਮ ਆਦਮੀ ਪਾਰਟੀ ਪਲੱਸ ਜੋਗਿੰਦਰ ਯਾਦਵ ਬਹੁਤ ਵੱਡੇ ਕਟਹਿਰੇ 'ਚ ਖੜ੍ਹੇ ਆ ਉਹਨਾਂ ਨੂੰ ਜਵਾਬ ਦੇਣਾ ਪਊਗਾ ਅਤੇ ਜਵਾਬ ਮੈਂ ਤਾਂ ਕਹਾਂਗਾ ਕਿਸਾਨ ਜਥੇਬੰਦੀਆਂ ਨੂੰ ਲੀਡਰਾਂ ਨੂੰ ਲੈਣਾ ਚਾਹੀਦਾ ਰਾਜਿਆਲ ਸਾਹਿਬ ਅਗਰਾਹਾਂ ਸਾਹਿਬ ਤੁਸੀਂ ਬੜੇ ਸਿਆਣੇ ਬੰਦੇ ਹੋ ਹੁਣ ਕਹਿ ਰਿਹਾ ਸੀ ਕੋਈ ਅਗਰਾਹਾਂ ਸਾਹਿਬ ਵੀ ਇਹੀ ਨਾਂ ਲੈ ਰਹੇ ਆ ਪ੍ਰਸ਼ਾਂਤ ਭੂਸ਼ਣ ਜੀ ਵੀ ਉਹ ਵੀ ਆਏ ਸੀ ਮੈਂ ਤਾਂ ਨਹੀਂ ਮੰਨਦਾ ਵੀ ਉਹ ਆਏ ਹੋਣਗੇ ਪਰ ਕਿਉਂ ਪੋਲੀਟੀਕਲ ਮੰਚ 'ਤੇ ਆਏ ਕਿਹਨੇ ਇਜਾਜ਼ਤ ਦਿੱਤੀ ਕਿਹਦੀ ਇਜਾਜ਼ਤ ਉਹ ਲੈ ਕੇ ਆਏ ਅਤੇ ਜੇ ਇਜਾਜ਼ਤ ਤੁਸੀਂ ਦਿੱਤੀ ਆ ਇਹਦਾ ਮਤਲਬ ਤਾਂ ਸਾਰਾ ਆਪਾਂ ਕੰਮ ਹੀ ਅੱਜ ਝੂਠ 'ਤੇ ਖੜ੍ਹਾ ਹੈ ਸਟੇਜਾਂ 'ਤੇ ਆਪਾਂ ਪੋਲੀਟੀਕਲ ਬੰਦਿਆਂ ਨੂੰ ਪਰੇ ਕਰਦੇ ਗੱਲ ਕਰਦੇ ਹਾਂ ਅਤੇ ਅੰਦਰੋਂ ਤੁਸੀਂ ਸਾਰਿਆਂ ਨੂੰ ਮਿਲਦੇ ਹਾਂ ਜਾ ਕੇ ਅਤੇ ਜੇ ਚੜੂਨੀ ਸਾਹਿਬ ਗਏ ਸੀ ਅਤੇ ਉਹਨਾਂ ਨਾਲ ਫਿਰ ਇਹ ਪੱਖਪਾਤ ਕਿਉਂ ਇਹ ਵਖਰੇਵਾਂ ਕਿਉਂ ਉਹਨਾਂ ਨੂੰ ਉਹ ਜੇ ਪੰਜਾਬੀ ਨੇ ਇਸ ਕਰਕੇ ਜੋਗਿੰਦਰ ਯਾਦਵ ਪੰਜਾਬੀ ਨਹੀਂ ਗਾ ਉਹਨੂੰ ਉਹਦੇ ਨਾਲ ਤਾਂ ਤੁਸੀਂ ਰਿਆਇਤ ਕਰ ਰਹੇ ਹੋ ਜਾਂ ਉਹ ਕੀ ਤੁਹਾਨੂੰ ਐਸਾ ਉਹਦਾ ਕੀ ਡਰ ਆ ਜਿਹੜਾ ਤੁਸੀਂ ਉਹਦੇ ਮੂਹਰੇ ਬੋਲਦੇ ਨਹੀਂ ਹੁਣ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਮੈਂ ਮੀਡੀਆ ਵਾਲਿਆਂ ਨੂੰ ਕਿਹਾ ਵੀ ਪੁੱਛੋ ਸਵਾਲ ਭਾਈ ਜੋਗਿੰਦਰ ਯਾਦਵ ਕਿਉਂ ਗਏ ਪ੍ਰਸ਼ਾਂਤ ਭੂਸ਼ਣ ਨੇ ਨਾਂ ਲੈ ਕੇ ਕਿਹਾ ਵੀ ਜੋਗਿੰਦਰ ਯਾਦਵ ਸਾਡੇ ਮੰਚ 'ਤੇ ਬੋਲ ਕੇ ਗਏ ਨੇ ਅਤੇ ਸਾਨੂੰ ਜਿਹੜਾ ਮਰਾਉਣ ਦਾ ਜਿਹੜੀ ਸਾਡੇ ਕਾਤਲਾਨਾ ਹਮਲਾ ਮੈਂ ਸਪਸ਼ਟ ਸਮਝਾਂ 'ਤੇ ਕਹਿਣਾ ਵੀ ਜੋਗਿੰਦਰ ਯਾਦਵ ਦਾ ਪਲੈਨ ਕੀਤਾ ਆਮ ਆਦਮੀ ਦਾ ਪਲੈਨ ਕੀਤਾ ਮੈਂ ਅੱਜ ਤੱਕ ਜੋ ਕਿਹਾ ਨਹੀਂ ਕਿਹਾ ਉਹ ਵੱਖਰੀ ਗੱਲ ਆ ਜੇ ਕਿਸੇ ਨੂੰ ਕੁਛ ਕਹਿੰਦਾ ਕੋਈ ਤਾਂ ਮੈਂ ਉਹਨੂੰ ਮਰਾਉਣ ਲੱਗ ਜਾਂ ਕੱਲ੍ਹ ਨੂੰ ਮੈਂ ਰਾਘਵ ਚੱਡਾ ਆਏ ਜੇ ਉਹ ਪ੍ਰੈਸ ਕਾਨਫਰੰਸ ਮੇਰੇ ਅਗੇਂਸਟ ਕਰਦਾ ਏ ਕੱਲ੍ਹ ਨੂੰ ਤਾਂ ਮੈਂ ਉਹਤੇ ਕੱਲ੍ਹ ਨੂੰ ਹਮਲਾ ਕਰਾ ਦੇਵਾਂ ਇਹ ਇਹ ਰਾਜਨੀਤੀ ਆ ਇਹ ਪੋਲੀਟਿਕਸ ਆ ਇਹ ਲੋਕਤੰਤਰ ਆ ਇਹ ਗੁੰਡਾਗਰਦੀ ਨਹੀਂ ਚੱਲਣੀ ਤੁਹਾਨੂੰ ਤਾਂ ਅਸੀਂ ਚੰਗੀ ਤਰ੍ਹਾਂ ਨਜਿੱਠ ਲਾਂਗੇ ਆਉਂਦਾ ਸਾਨੂੰ ਨਜਿੱਠਣਾ ਜੋਗਿੰਦਰ ਯਾਦਵ ਤੇ ਆਮ ਆਦਮੀ ਕੇਜਰੀਵਾਲ ਨੂੰ ਅੱਗੇ 29 ਨੂੰ ਪਾਰਲੀਮੈਂਟ ਸੈਸ਼ਨ ਵੀ ਆ ਰਿਹਾ ਉਹਦੇ ਵਿੱਚ ਵੀ ਤੁਹਾਡਾ ਜਿਹੜਾ ਹਿਸਾਬ ਕਿਤਾਬ ਕਰਾਂਗੇ ਅਤੇ ਦਿੱਲੀ ਪੁਲਿਸ ਅਤੇ ਪੰਜਾਬ ਪੁਲਿਸ ਆ ਉਹ ਇਕੱਲੀ ਇਕੱਲੀ ਗੱਲ ਐਨ ਆਈ ਏ ਜਿਹੜੀ ਆ ਉਹ ਅਸੀਂ ਆਪਣੇ ਆਪ ਜੋ ਮਰਜ਼ੀ ਕਾਰਵਾਈ ਕਰਨ ਅਸੀਂ ਕਿਸੇ ਖਿਲਾਫ ਬਿਲਕੁਲ ਕੋਈ ਸ਼ਿਕਾਇਤ ਨਹੀਂ ਕਰਨੀ ਜੇ ਕੋਈ ਪੁੱਛਣ ਵੀ ਆ ਅਸੀਂ ਤਾਂ ਵੀ ਕਹਾਂਗੇ ਨਹੀਂ ਭਾਈ ਸਾਡਾ ਸੰਘਰਸ਼ ਆ ਸਾਡੇ ਕਿਸਾਨ ਨੇ ਸਾਡੇ ਨੌਜਵਾਨ ਬੱਚੇ ਆ ਇਹਨਾਂ 'ਤੇ ਕਿੰਤੂ ਪ੍ਰੰਤੂ ਦਾ ਸਵਾਲ ਨਹੀਂ ਆਉਣਾ ਚਾਹੀਦਾ ਇਹ ਕਈ ਵਾਰ ਐਸੇ ਲੋਕ ਨੇ ਜਿਹੜੇ ਗੁੰਮਰਾਹ ਕਰ ਜਾਂਦੇ ਆਪਣੇ ਫਾਇਦਿਆਂ ਲਈ ਪਰ ਅਸੀਂ ਉਹ ਬੱਚਿਆਂ ਨੂੰ ਕਹਿੰਦੇ ਹਾਂ ਉਹਨਾਂ ਦੀ ਲੰਬੀ ਜ਼ਿੰਦਗੀ ਹੋਵੇ ਉਹਨਾਂ ਨੂੰ ਪਰਮਾਤਮਾ ਤਾਕਤ ਬਖਸ਼ੇ ਸਮਰੱਥ ਬਖਸ਼ੇ ਉਹ ਕਾਮਯਾਬ ਹੋਣ ਅਤੇ ਜਲਦੀ ਤੋਂ ਜਲਦੀ ਜਿਹੜਾ ਸਾਡਾ ਕਿਸਾਨੀ ਸੰਘਰਸ਼ ਆ ਉਹ ਕਾਮਯਾਬੀ ਵੱਲ ਜਾਵੇ ਅਤੇ ਕੱਲ੍ਹ ਦਾ ਇੱਕ ਅਖੀਰ 'ਚ ਵੀ ਭਾਈ ਬਹੁਤ ਸ਼ਾਂਤੀਪੂਰਕ ਇਹੋ ਜਿਹੇ ਲੋਕ ਨੇ ਜਿਹੜੇ ਉਹਨਾਂ 'ਤੇ ਪਹਿਲਾਂ ਕਿਸਾਨ ਲੀਡਰ ਵੀ ਧਿਆਨ ਰੱਖ ਲੈਣ ਕੋਈ ਹੁੱਲੜਬਾਜ਼ੀ ਨਾ ਕਰਨ ਕਿਉਂਕਿ ਇਹ ਤਾਂ ਅਸੀਂ ਸੀ ਨਿਹੱਤੇ ਸੀ 3 ਸੀ ਹਜ਼ਾਰਾਂ 'ਚ ਅਤੇ ਮੂਹਰੇ ਜਿਹੜੀ ਪੁਲਿਸ ਆ ਉਹਦੇ ਹੱਥ 'ਚ ਭਾਈ ਹਥਿਆਰ ਵੀ ਨੇ
ਤੇ ਉਹ ਗਿਣਤੀ ਵੀ ਬਹੁਤ ਆ ਉਹਨਾਂ ਮੂਹਰੇ ਕੱਲ੍ਹ ਕੋਈ ਵੀ ਇਹੋ ਜਿਹੀ ਹੁੱਲੜਬਾਜ਼ੀ ਇਹੋ ਜਿਹੀ ਗਲਤੀ ਕੰਮ ਨਾ ਕਰਿਓ ਜਿਹਦੇ ਨਾਲ ਕਿਸੇ ਸਾਡੇ ਪੰਜਾਬੀ ਸਾਡੇ ਕਿਸੇ ਮਾਂ ਨੂੰ ਆਪਣਾ ਪੁੱਤ ਗਵਾਉਣਾ ਪਵੇ ਕੋਈ ਵੀ ਕਿਸੇ ਨੂੰ ਆਪਣਾ ਸੁਹਾਗ ਗਵਾਉਣਾ ਪਵੇ ਨਾ ਕਰਿਓ ਇਹੋ ਜਿਹੀ ਸ਼ਰਾਰਤ ਕਿਉਂਕਿ ਬਹੁਤ ਸੈਂਸਿਟਿਵ ਦੇਣਾ ਕੱਲ੍ਹ ਦਾ ਬਹੁਤ ਸ਼ਾਂਤੀ ਨਾਲ ਤਿੰਨੋਂ ਜਗ੍ਹਾ ਪਰੇਡ ਕੱਢਿਓ ਜਿੱਥੇ ਵੀ ਕੱਢਣੀ ਆ ਸ਼ਾਂਤੀ ਨਾਲ ਗੁਰੂ ਦਾ ਨਾਂ ਲੈ ਕੇ ਦੇਸ਼ ਦਾ ਨਾਂ ਲੈ ਕੇ ਇੱਕ ਪਾਸੇ ਗੁਰੂ ਦਾ ਝੰਡਾ ਇੱਕ ਪਾਸੇ ਦੇਸ਼ ਦਾ ਝੰਡਾ ਲੈ ਕੇ ਵਾਹਿਗੁਰੂ ਵਾਹਿਗੁਰੂ ਕਰਕੇ ਇਹ 26 ਦਾ ਦਿਨ ਲੰਘ ਜੇ ਬੜਾ ਫਿਕਰ ਆ। ਦੱਸ ਦੇ ਕਿ ਰਵਨੀਤ ਬਿੱਟੂ ਨੇ ਬੀਤੇ ਕੱਲ ਹੋਏ ਹਮਲੇ ਬਾਰੇ ਜਾਣਕਾਰੀ ਦਿੱਤੀ ਹੈ ਤੇ ਨਾਲ ਹੀ ਉਹਨਾਂ ਨੇ ਸਪਸ਼ਟ ਕੀਤਾ ਕਿ ਉਹ ਕਿਸਾਨ ਅੰਦੋਲਨ ਚ ਨਹੀਂ ਸਗੋਂ ਸਿੰਘੂ ਬਾਰਡਰ ਨਜ਼ਦੀਕ ਗੁਰੂ ਤੇਗ ਬਹਾਦਰ ਮੈਮੋਰੀਅਲ ਵਿੱਚ ਜਨ ਸੰਸਦ ਚ ਪਹੁੰਚੇ ਸੀ। ਉਹਨਾਂ ਕਿਹਾ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੇ ਉਹਨਾਂ ਤੇ ਹਮਲਾ ਕੀਤਾ ਹੈ। ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਰਵਨੀਤ ਬਿੱਟੂ ਦੇ ਇਸ ਬਿਆਨ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਕੀ ਪ੍ਰਤੀਕਰਮ ਦਿੱਤਾ ਜਾਂਦਾ ਹੈ। ਬਿਊਰੋ ਰਿਪੋਰਟ, ਪੰਜਾਬੀ ਲੋਕ ਚੈਨਲ।